अपने पंजाब दे विच ही बंदा वो बंदा बोल रहा मैं इंटरव्यू सुन रहा सी उन्हां दा कहना कि पंजाब दे विच ये जिहड़ी मशीन आ सब तो पहली साढ़े कोल ही आई आ तुहाडे कोल प्रूफ हैगा कोई मशीन देखो असीं नहीं बनाई असीं कंपनी तो लैके आए मशीन सो साढ़े कोल इस गल दा प्रूफ है विद बिल असीं मशीन लई है ਤੁਸੀਂ ਅਕਸਰ ਹੁਣ ਵੀਡੀਓ ਦੇਖੇ ਹੋਣਗੀਆਂ ਇੰਟਰਵਿਊ ਦੇਖੇ ਹੋਣਗੇ ਜੀ ਜਿਹੜੇ ਲੋਕ ਬੋਲ ਰਹੇ ਨੇ ਕਿ ਪੰਜਾਬ ਦੇ ਵਿੱਚ ਸਾਡੇ ਕੋਲ ਆਈ ਹੈ ਪਹਿਲੀ ਮਸ਼ੀਨ ਬਹੁਤ ਸਾਰੇ ਤੁਸੀਂ ਵੀ ਇੰਟਰਵਿਊ ਸੁਣੇ ਹੋਣਗੇ ਦਰਸ਼ਕੋ ਪਰ ਇਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਸਾਡੇ ਕੋਲ ਆਈ ਹੈ ਪਟਿਆਲੇ ਦੇ ਵਿੱਚ ਉਹਨਾਂ ਬਾਰੇ ਦੱਸੋ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜਿਹੜੇ ਕਹਿੰਦੇ ਨੇ ਸਾਡੇ ਕੋਲ ਆਈ ਹੈ ਮਸ਼ੀਨ ਥੋੜ੍ਹਾ ਬਹੁਤਾ ਝੂਠ ਬੋਲ ਕੇ ਹਨਾ ਅੱਗੇ ਆਉਣਾ ਚਾਹੁੰਦੇ ਆ ਇਦਾਂ ਨਹੀਂ ਅੱਗੇ ਆ ਜਾਂਦਾ ਹੈਗਾ ਇਹ ਤਾਂ ਕੁਛ ਕਰਕੇ ਵੀ ਦਿਖਾਉਣਾ ਪੈਂਦਾ ਮੈਂ ਕੱਲ੍ਹ ਜੰਮਿਆ ਨਾ ਤਾਂ ਮੈਂ ਕੱਲ੍ਹ ਹੀ ਜੰਮਿਆ ਬਿਲਕੁਲ ਤਾਂ ਮੈਂ ਜੇ ਕਹਾਂ ਕਿ ਮੈਂ ਤਾਂ ਅੱਜ ਜੰਮਿਆ ਜੀ ਇੱਦਾਂ ਨਹੀਂ ਹੋ ਸਕਦਾ ਹੈਗਾ ਮੈਂ ਕੱਲ੍ਹ ਦਾ ਜੰਮਿਆ ਤਾਂ ਕੱਲ੍ਹ ਹੀ ਹੈ ਜੇ ਕਿ ਮਕੈਨੀਕਲ ਪ੍ਰੋਬਲਮ ਹੁੰਦੀ ਆਪਾਂ ਪਹਿਲਾਂ ਮਕੈਨੀਕਲੀ ਦੇਖਦੇ ਹਾਂ ਨਾ ਕਿ ਆਪਾਂ ਸਿੱਧੀ ਮਸ਼ੀਨ ਠੋਕ ਦਿੰਦੇ ਹਾਂ ਉੱਤੇ ਮਸ਼ੀਨ ਨੂੰ ਚਲਾਉਣ ਵਾਸਤੇ ਇਹਦੀ ਨੌਲੇਜ ਵਾਸਤੇ ਬੰਦਾ ਵਧੀਆ ਨੌਲੇਜ ਵਾਲਾ ਹੋਣਾ ਚਾਹੀਦਾ ਕੱਚੇ ਬੰਦੇ ਮਤਲਬ ਜਿਹੜਾ ਅਨਪੜ੍ਹ ਬੰਦੇ ਹੁੰਦੇ ਨੇ ਨਾ ਉਹ ਵੀ ਮਸ਼ੀਨ ਨਾ ਲਾਉਣ ਬਿਲਕੁਲ ਵੀ ਕਿਹੜਾ ਸੱਪ ਹੈ ਇਸ ਮਸ਼ੀਨ ਦੇ ਵਿੱਚ ਜਿਹੜਾ ਇੱਕ ਵਾਰ ਤੁਸੀਂ ਪੈਪ ਲਾਤਾ ਪੂਰੇ ਪੁਰਜੇ ਹੀ ਕਲੀਨ ਕਰ ਦਿੰਦੇ ਆ ਖਾਸ ਗੱਲ ਕੀ ਹੈ ਇਹਦੀ ਇਹ ਦੱਸੋ ਬੰਦੇ ਨੂੰ ਆਪਾਂ ਕਹਿ ਲੈਣੇ ਆ ਨਾ ਵੀ ਦਮੇ ਦੀ ਬਿਮਾਰੀ ਹੋ ਜਾਂਦੀ ਹੈ ਹਨਾ ਇਹ ਗੱਡੀ ਨੂੰ ਦਮਾ ਹੋ ਜਾਂਦਾ ਪੂਰੇ ਦਾ ਪੂਰਾ ਤੇ ਫਿਰ ਇਹ ਜਿਹੜੀ ਮਸ਼ੀਨ ਹੈਗੀ ਉਹਦੇ ਪੂਰੇ ਅੰਦਰ ਫੇਫੜੇ ਵਗੈਰਾ ਕਲੀਨ ਕਰਕੇ ਪ੍ਰੋਪਰਲੀ ਤੇ ਗੱਡੀ ਦੀ ਪਿਕਅਪ ਲਾਈਕ ਐਨ ਜੈਟ ਇੰਜਨ ਬਣ ਜਾਂਦਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਪ੍ਰੀਤ ਅਤੇ ਅੱਜ ਅਸੀਂ ਪਟਿਆਲੇ ਬੈਠੇ ਹਾਂ ਪਟਿਆਲੇ ਇੱਕ ਵਰਕਸ਼ਾਪ ਆ ਜਿਸਦਾ ਨਾਮ ਆ ਗਿਰੀ ਮੋਟਰ ਵਰਕਸ਼ਾਪ ਅਤੇ ਉਸ ਦੁਕਾਨ ਦੇ ਉੱਤੇ ਅਸੀਂ ਪਹੁੰਚੇ ਹਾਂ ਅਤੇ ਉਹਨਾਂ ਦੇ ਓਨਰ ਨਾਲ ਗੱਲ ਕਰਾਂਗੇ ਕਿਉਂਕਿ ਇਸ ਦੁਕਾਨ ਦੇ ਵਿੱਚ ਇੱਕ ਅਜਿਹਾ ਸੱਪ ਆ ਜੋ ਤੁਹਾਨੂੰ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੀਆਂ ਦੁਕਾਨਾਂ ਦੇ ਉੱਤੇ ਦੇਖਣ ਨੂੰ ਮਿਲੂਗਾ ਪਰ ਖਾਸ ਗੱਲ ਇਹ ਹੈ ਕਿ ਹੋਰ ਦੁਕਾਨਾਂ ਵਾਲੇ ਬੋਲ ਰਹੇ ਕਿ ਪੰਜਾਬ ਦੇ ਵਿੱਚ ਸਭ ਤੋਂ ਪਹਿਲਾ ਸੱਪ ਯਾਨੀ ਕਿ ਸਭ ਤੋਂ ਪਹਿਲੀ ਮਸ਼ੀਨ ਜੋ ਗੱਡੀਆਂ ਨੂੰ ਕਲੀਨ ਕਰਦੀ ਆ ਉਸ ਤੋਂ ਬਾਅਦ ਗੱਡੀ ਇੱਦਾਂ ਚੱਲਦੀ ਆ ਤੁਸੀਂ ਗੱਡੀ ਨੂੰ ਪਛਾਣ ਨਹੀਂ ਸਕੋਗੇ ਇਹ ਪਹਿਲਾਂ ਵਾਲੀ ਗੱਡੀ ਹੈ ਮੇਰੀ ਅਤੇ ਅੱਜ ਅਸੀਂ ਦੁਕਾਨ ਦੇ ਉੱਤੇ ਪਹੁੰਚੇ ਹਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਭਾਅ ਜੀ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਰਫਤਾਰ ਚੈਨਲ ਦਾ ਗਿਰੀ ਮੋਟਰ ਵੱਲੋਂ ਬਹੁਤ ਬਹੁਤ ਨਿੱਘਾ ਸਵਾਗਤ ਥੈਂਕ ਯੂ ਭਾਅ ਜੀ ਅਤੇ ਸਾਡੇ ਨਾਲ ਭਾਅ ਜੀ ਸਾਡੇ ਓਨਰ ਨਾਲ ਦੂਜੇ ਵੀ ਬੈਠੇ ਹਾਂ ਅਤੇ ਇਹ ਸਾਰੀ ਗੱਲਬਾਤ ਸਾਨੂੰ ਸਮਝਾਉਣਗੇ ਕਿ ਗੱਡੀ ਕਿਸ ਤਰ੍ਹਾਂ ਕਲੀਨ ਕੀਤੀ ਜਾਂਦੀ ਆ ਉਹ ਮਸ਼ੀਨ ਆ ਜਿਹੜੀ ਜੋ ਭਾਅ ਜੀ ਦੇ ਕੋਲ ਆ ਪੰਜਾਬ ਦੇ ਵਿੱਚ ਕਿਹਾ ਜਾ ਰਿਹਾ ਕਿ ਸਭ ਤੋਂ ਪਹਿਲਾਂ ਇਹਨਾਂ ਕੋਲ ਆਈ ਆ ਪਰ ਬਾਕੀ ਜਿਹੜੀ ਦੁਕਾਨਾਂ ਦੇ ਕੋਲ ਹੁਣ ਬਹੁਤ ਸਾਰੀਆਂ ਮਸ਼ੀਨਾਂ ਆ ਚੁੱਕੀਆਂ ਨੇ ਇਹਦੇ ਨਾਲ ਦੀਆਂ ਉਹ ਬੋਲ ਰਹੇ ਕਿ ਸਾਡੇ ਕੋਲ ਵੀ ਉਹ ਮਸ਼ੀਨ ਆ ਚੁੱਕੀ ਆ ਸਭ ਤੋਂ ਪਹਿਲਾਂ ਸਾਡੀ ਦੁਕਾਨ 'ਤੇ ਆਈ ਆ ਪਰ ਭਾਅ ਜੀ ਦਾ ਕਹਿਣਾ ਕਿ ਸਾਡੇ ਕੋਲ ਆਈ ਆ ਸਾਰੀ ਗੱਲਬਾਤ ਕੀ ਆ ਅਤੇ ਕੀ ਕਰਦੀ ਆ ਇਹ ਮਸ਼ੀਨ ਅਤੇ ਸਭ ਤੋਂ ਪਹਿਲਾਂ ਭਾਅ ਜੀ ਤੁਸੀਂ ਆਪਣੀ ਦੁਕਾਨ ਦਾ ਐਡਰੈਸ ਦੱਸ ਦਿਓ ਤੁਹਾਡੀ ਦੁਕਾਨ ਕਿੱਥੇ ਆ ਪਟਿਆਲੇ ਦੇ ਵਿੱਚ ਆਪਣਾ ਵਰਕਸ਼ਾਪ ਦਾ ਨਾਮ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਗਿਰੀ ਮੋਟਰ ਵਰਕਸ਼ਾਪ ਨੀਅਰ ਬੱਸ ਸਟੈਂਡ ਪਟਿਆਲਾ ਓਕੇ ਜੀ ਜੀ ਅਤੇ ਪਟਿਆਲੇ ਦੇ ਬੱਸ ਸਟੈਂਡ ਦੇ ਬੈਕ ਸਾਈਡ ਕਿੱਥੇ ਹੀ ਕਰਕੇ ਪੈਂਦੀ ਹੈ ਕਿਉਂਕਿ ਕਾਫੀ ਅੰਦਰ ਜਾ ਕੇ ਆਣਾ ਤੁਹਾਡੀ ਦੁਕਾਨ ਇਹ ਮਾਰਕੀਟ ਦਾ ਨਾਮ ਹੈਗਾ ਜੀ ਸਰਦੇਵਾ ਸਿੰਘ ਮਾਰਕੀਟ ਦੀ ਮਾਲ ਰੋਡ ਪਟਿਆਲਾ ਠੀਕ ਹੈ ਭਾਅ ਜੀ ਅਤੇ ਭਾਅ ਜੀ ਹੁਣ ਤੁਸੀਂ ਗੱਲ ਸ਼ੁਰੂ ਕਰੋ ਕਿ ਇਹ ਜਿਹੜੀ ਆ ਮਸ਼ੀਨ ਆ ਠੀਕ ਹੈ ਪੰਜਾਬ ਦੇ ਵਿੱਚ ਤਾਂ ਆ ਚੁੱਕੀ ਆ ਬਹੁਤ ਸਾਰੀਆਂ ਮਸ਼ੀਨਾਂ ਅੱਜ ਲੱਗ ਚੁੱਕੀਆਂ ਨੇ ਠੀਕ ਹੈ ਤੁਹਾਡਾ ਪਹਿਲਾਂ ਕੀ ਕੰਮ ਆ ਇੱਥੇ ਗੱਡੀਆਂ ਠੀਕ ਕਰਨ ਦਾ ਕੀ ਤੁਸੀਂ ਕੰਮ ਕਰਦੇ ਹੋ ਇਸ ਵਰਕਸ਼ਾਪ ਦੇ ਵਿੱਚ ਭਾਅ ਜੀ ਬੇਸਿਕਲੀ ਸਾਡਾ ਹੈਗਾ ਕਾਰ ਮਕੈਨੀਕਲ ਦਾ ਕੰਮ ਹੈਗਾ ਸਾਡਾ ਬਾਈ ਜੀ ਓਨਰ ਨੇ ਜਿਵੇਂ ਪੁਰਾਣੇ ਪਿਛਲੇ 25 ਸਾਲਾਂ ਤੋਂ ਕੰਮ ਕਰ ਰਹੇ ਨੇ ਬਾਈ ਦਾ ਇੰਗਲੈਂਡ ਵੀ ਵਰਕਸ਼ਾਪ ਰਹੀ ਆ ਅਤੇ ਬਹੁਤ ਐਕਸਪੀਰੀਅੰਸ ਗੇਨ ਕੀਤਾ ਹੋਇਆ ਤਾਂ ਹੁਣ ਚੱਲਦੇ ਚੱਲਦੇ ਨਵੇਂ ਦੌਰ ਨਾਲ ਅਸੀਂ ਵੀ ਸੋਚਿਆ ਕਿ ਹੈ ਨਾ ਵੀ ਕਾਰ ਦੇ ਕਿਵੇਂ ਕਿਵੇਂ ਅਪਡੇਸ਼ਨ ਕੀਤੀ ਜਿਵੇਂ ਕਾਰ ਅਪਡੇਟ ਹੋ ਰਹੀਆਂ ਨਵੀਆਂ ਨਵੀਆਂ ਉਹਦੇ ਬਾਰੇ ਜਾਣ ਸਕੀਏ ਕਿ ਅਸੀਂ ਕਿਵੇਂ ਹੋ ਰਹੀਆਂ ਨੇ ਅਤੇ ਉਹਦੇ ਕਰਕੇ ਅਸੀਂ ਮਸ਼ੀਨ ਲੈ ਕੇ ਆਏ ਹਾਂ ਡੀਕਾਰਬਨਾਈਜੇਸ਼ਨ ਮਸ਼ੀਨ ਜੋ ਕਿ ਪੰਜਾਬ ਦੇ ਵਿੱਚ ਪਹਿਲੀ ਮਸ਼ੀਨ ਆਈ ਆ ਜੋ ਕਿ ਅਸੀਂ ਲਾਈ ਆ ਪੰਜਾਬ ਦੇ ਵਿੱਚ ਹੋਰ ਬਥੇਰੇ ਬੋਲੀ ਜਾਂਦੇ ਨੇ ਤੁਹਾਡੀ ਗੱਲ ਟੋਕਣਾ ਜਾਵਾਂਗਾ ਇੱਕ ਆਪਣੇ ਪੰਜਾਬ ਦੇ ਵਿੱਚੋਂ ਹੀ ਆ ਬੰਦਾ ਉਹ ਬੰਦਾ ਬੋਲ ਰਿਹਾ ਮੈਂ ਇੰਟਰਵਿਊ ਸੁਣ ਰਿਹਾ ਸੀ ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਇਹ ਜਿਹੜੀ ਮਸ਼ੀਨ ਆ ਸਭ ਤੋਂ ਪਹਿਲੀ ਸਾਡੇ ਕੋਲ ਹੀ ਆਈ ਆ ਤੁਹਾਡੇ ਕੋਲ ਪ੍ਰੂਫ ਹੈਗਾ ਕੋਈ ਵੀਰੇ ਸਾਡੇ ਕੋਲ ਸਭ ਕੁਝ ਪ੍ਰੂਫ ਹੈਗੇ ਨੇ ਮਸ਼ੀਨ ਦੇਖੋ ਅਸੀਂ ਨਹੀਂ ਬਣਾਈ ਅਸੀਂ ਕੰਪਨੀ ਤੋਂ ਲੈ ਕੇ ਆਏ ਹਾਂ ਮਸ਼ੀਨ ਠੀਕ ਹੈ ਕੰਪਿਊਟਰ ਤੋਂ ਲਈ ਮੰਗਵਾਈ ਹੈ ਇਹ ਸੋ ਸਾਡੇ ਕੋਲ ਇਸ ਗੱਲ ਦਾ ਪ੍ਰੂਫ ਹੈ ਵਿਦ ਬਿਲ ਅਸੀਂ ਮਸ਼ੀਨ ਲਈ ਹੈ ਠੀਕ ਹੈ ਇਸ ਟਾਈਮ ਹੈਗਾ ਤੁਹਾਡੇ ਕੋਲ ਬਿਲਕੁਲ ਹੈਗਾ ਜੀ
दोस्तो तुहानू बिल भी दिखा के जावांगे कि पंजाब दे विच पहला जिहड़ी मशीन आई आ इन्हां दे कोल आई आ। ठीक है, तो होर भाजी तुसीं इह दसो कि जिहड़ी वर्कशॉप आ इत्थे तुसीं की करदे हो? देखो जी, वैसे तो बेसिकली साडा मकैनिकल दा ही कम है, ये भी पार्ट ऑफ मकैनिकल का ही एक न्यू अपडेशन है। सो इंजन ओवरहॉलिंग जिदा सस्पेंशन गेयरबॉक्स इलैक्ट्रीकल ए सी का काम, तो असी स्कॉर्पियो मॉडिफाई काफ़ी कर चुके हैं, पुराने मॉडल जिदा 2003 मॉडल 4 मॉडल 5 मॉडल न्यू शेप देनी एस सीरीज़। ठीक है जी, एस सीरीज़ काफ़ी सारी गड्डिया करके असी अपनी वीडियोज़ वगैरह जो भी अपडेट दें हर एवरी मंथ दें। हाँ जी जी, ते पाजी तजर्बा कहिंदे तजर्बा होना जरूरी आ, तुहाडा किन्ना कु तजर्बा? देखो जी, बंदा तो वैसे सारी जिंदगी नहीं सीखता है, पर मैं जो अपनी कोई गल करदा अराउंड 23-24 साल के करीब करीब मैनू हो चले ने सारे। ठीक है, ऑल ओवर मतलब 25 साल लाके चलो 25 साल जी। ते पाजी अपना कोर्स वगैरह तुसीं कित्थों कीता? मैं जी डिप्लोमा किया है थापा यूनिवर्सिटी पटियाला तो। ठीक है, सो डीजल एंड ऑटोमोबाइल का डिप्लोमा किया पहले, तो उस तो बाद नाल दी नाले मेरे उस्ताद जी हरजिंदर मोटर वर्कशॉप पटियाला, ठीक है, उत्थों मैं शुरू किया काम अपना, तो उस तो बाद फिर मैं कंपनी चला गया सी गोयल मोटर टाटा इंडिका की कंपनी है। हाँ जी, उन्होंने भी मैंने ट्रेनिंग लिए भेजे पुणे, ठीक है, लखनऊ गुड़गांव, सो काफ़ी ट्रेनिंग्स लिया मैं। ट्रेनिंग तो बाद उस कंपनी च एज ए फोरमैन काफ़ी काम किया, फिर मैं अपना काम किया है ना, सो पटियाला जी, पटियाला तो बाद फिर मैं यूके चले गया सी। ठीक है, उत्थे कितने साल लाए? ਉੱਥੇ ਅਰਾਊਂਡ ਮੈਂ 3 ਸਾਲ ਕੰਮ ਕੀਤਾ ਜੀ, ਆਪਣੀ ਵਰਕਸ਼ਾਪ ਰੱਖੀ ਹੋਈ ਸੀ ਇੱਥੇ ਇਲਫੋਰਡ 'ਚ। ਫਿਰ ਪੰਜਾਬ 'ਚ ਕਿੱਦਾਂ ਵਾਪਸ ਆਉਣਾ ਹੋਏ? ਦੇਖੋ ਜੀ, ਆਪਣੀ ਜਨਮ ਭੂਮੀ ਹੈ ਜੀ ਇਹ, ਸੋ ਇੱਥੇ ਹੀ ਸਿੱਖੇ ਹਾਂ, ਇੱਥੇ ਹੀ ਜੰਮੇ ਹਾਂ, ਅਤੇ ਕੰਮ ਵੀ ਫਿਰ ਜਦੋਂ ਦੇਖੋ ਮੇਨ ਗੱਲ ਹੈ ਪੈਸੇ ਦੀ, ਪੈਸਾ ਉੱਥੇ ਵੀ ਪੈਸਾ ਬਣਾਉਣਾ ਚਾਹੀਦਾ, ਕੰਮ ਕਰਨ ਚਾਹੀਦਾ, ਸੇਮ ਇੱਥੇ ਹੈ, ਜੇ ਬੰਦਾ ਦਿਲ ਲਾ ਕੇ ਕੰਮ ਕਰੂਗਾ ਤਾਂ ਬਾਹਰ ਜਾਣ ਦੀ ਕੋਈ ਲੋੜ ਨਹੀਂ, ਇੱਥੇ ਹੀ ਸਾਰਾ ਕੁਛ ਹੈ। ਤਾਂ ਹੈ ਭਾਜੀ, ਕਿਉਂਕਿ ਅਕਸਰ ਆਪਣਾ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਜ਼ਿਆਦਾਤਰ ਬਾਹਰ ਹੀ ਜਾ ਰਹੇ ਨੇ, ਕੈਨੇਡਾ ਹੋ ਗਿਆ, ਅਮਰੀਕਾ ਹੋ ਰਿਹਾ, ਬਾਹਰ ਦੇ ਵੀਜ਼ੇ ਭਾਲ ਰਹੇ ਨੇ, ਪਰ ਤੁਸੀਂ ਇੱਥੇ ਆਏ, ਬਹੁਤ ਵੱਡੀ ਗੱਲ ਆ ਜੀ, ਆਪਣੇ ਪੰਜਾਬ ਨੂੰ ਤੁਸੀਂ ਧਰਤੀ ਨੂੰ ਪਿਆਰ ਕਰਦੇ ਹੋ। ਹੁਣ ਗੱਲ ਕਰਾਂਗੇ ਇਸ ਮਸ਼ੀਨ ਬਾਰੇ, ਤੁਹਾਡਾ ਕਹਿਣਾ ਕਿ ਪੰਜਾਬ ਦੇ ਵਿੱਚ ਸਾਡੇ ਕੋਲ ਆਈ ਆ ਇਹ ਪਹਿਲੀ ਮਸ਼ੀਨ ਜੀ, ਠੀਕ ਹੈ, ਇਹਦਾ ਤੁਸੀਂ ਪ੍ਰੂਫ ਵੀ ਦਿਓਗੇ ਜੀ, ਪਰ ਇਸ ਮਸ਼ੀਨ ਦੇ ਨਾਲ ਹੁੰਦਾ ਕੀ ਆ ਅਤੇ ਕਿੰਨੇ ਟਾਈਮ ਦੇ ਵਿੱਚ ਤੁਸੀਂ ਗੱਡੀ ਫ੍ਰੀ ਕਰਕੇ ਦੇ ਦਿੰਦੇ ਹੋ ਆਪਣੇ ਕਸਟਮਰ ਨੂੰ ਕਿ ਲੈ ਜਾ ਭਰਾ ਤੇਰੀ ਗੱਡੀ ਹੁਣ ਬਿਲਕੁਲ ਸਾਫ਼ ਹੋ ਚੁੱਕੀ ਆ, ਕਲੀਨ ਹੋ ਚੁੱਕੀ ਆ, ਬੇਫਿਕਰ ਹੋ ਕੇ ਚਲਾ ਗੱਡੀ ਨੂੰ, ਕਿੰਨਾ ਟਾਈਮ ਲੱਗ ਜਾਂਦਾ? ਬਾਈ ਜਿਵੇਂ ਗੱਡੀ ਕੋਈ ਕੋਈ ਵੀ ਬੰਦਾ ਸਾਡੇ ਕੋਲ ਆਉਂਦਾ, ਅਸੀਂ ਪਹਿਲਾਂ ਗੱਡੀ ਦੇਖਦੇ ਹਾਂ ਕਿ ਇਹਦੇ ਕੋਈ ਮਕੈਨੀਕਲ ਪ੍ਰੋਬਲਮ ਤਾਂ ਨਹੀਂ ਹੈਗੀ, ਜੇ ਕੋਈ ਮਕੈਨੀਕਲ ਪ੍ਰੋਬਲਮ ਹੁੰਦੀ ਹੈ ਆਪਾਂ ਪਹਿਲਾਂ ਮਕੈਨੀਕਲੀ ਦੇਖਦੇ ਹਾਂ, ਨਾ ਕਿ ਆਪਾਂ ਸਿੱਧੀ ਮਸ਼ੀਨ ਠੋਕ ਦਿੰਦੇ ਹਾਂ ਉੱਤੇ। ਪਹਿਲਾਂ ਆਪਾਂ ਬੰਦੇ ਨੂੰ ਸਮਝਾਉਂਦੇ ਹਾਂ ਕਿ ਹਾਂ ਕੀ ਦਿੱਕਤ ਆ ਰਹੀ ਹੈ ਕੀ ਨਹੀਂ ਦਿੱਕਤ ਆ ਰਹੀ, ਬੰਦਾ ਸਾਨੂੰ ਸਮਝਾਉਂਦਾ, ਉਹ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਹਾਂ ਮਸ਼ੀਨ ਲਾਉਣ ਜੋਗੀ ਹੈਗੀ ਆ ਗੱਡੀ ਕਿ ਨਹੀਂ ਹੈਗੀ ਆ। ਅਤੇ ਬਾਅਦ 'ਚ ਬਾਕੀ ਗੱਲ ਹੈਗੀ ਕਿ ਗੱਡੀ ਦੇ ਟਰਬੋ ਵਗੈਰਾ ਹੋ ਗਈ ਕਿ ਟਰਬੋ ਖਰਾਬ ਹੁੰਦੀ ਹੈ ਤਾਂ ਵੀ ਗੱਡੀ ਸਮੋਕ ਕਰਦੀ ਹੈ ਪਿੱਛੋਂ, ਜਾਂ ਆਪਾਂ ਗੱਡੀ ਠੰਡੀਆਂ ਚਲਾਉਣ ਲੱਗ ਜਾਂਦੇ ਸਵੇਰੇ ਸਵੇਰੇ ਉੱਠ ਕੇ ਤਾਂ ਵੀ ਗੱਡੀ ਸਮੋਕ ਕਰਨ ਲੱਗ ਜਾਂਦੀ ਹੈ, ਬਹੁਤ ਸਾਰੇ ਰੀਜ਼ਨ ਹੁੰਦੇ ਨੇ ਬਾਈ ਇਹਦੇ ਪਿੱਛੇ। ਕਿੰਨਾ ਕੁ ਟਾਈਮ ਲੱਗ ਜਾਂਦਾ ਪੂਰਾ ਟੋਟਲੀ ਕੰਪਲੀਟ ਕਰਨ? ਬਾਈ ਆਪਣੀ ਗੱਡੀ ਆਪਾਂ ਜਿਹੜੀ ਗੱਡੀ ਜਿਹੜੀ ਮਸ਼ੀਨ ਲਾਉਂਦੇ ਹਾਂ ਆਪਾਂ ਅੱਧੇ ਘੰਟੇ ਦੀ ਮਸ਼ੀਨ ਲਾਉਂਦੇ ਹਾਂ ਕਾਰ ਦੇ ਵਿੱਚ, ਇਹਦੇ ਵਿੱਚ ਐਚ ਓ ਗੈਸ ਪੈਂਦੀ ਆ ਜਿਹਦੇ ਕਰਕੇ ਅਸੀਂ ਏਅਰ ਫਿਲਟਰ, ਸਿਰਫ ਏਅਰ ਫਿਲਟਰ ਹੀ ਖੋਲਦੇ ਹਾਂ ਇੰਜਨ ਦੇ ਗੱਡੀ ਦੇ ਮੂਹਰੇ, ਆਪਾਂ ਹੋਰ ਕੁਛ ਨਹੀਂ ਖੋਲਣ ਲੋੜ ਹੈਗੀ, ਸਿਰਫ ਏਅਰ ਫਿਲਟਰ ਦੇ ਵਿੱਚੋਂ ਪੈਪ ਲਾ ਕੇ ਆਪਾਂ ਮਸ਼ੀਨ ਔਨ ਕਰ ਦੀ ਦੀ ਆ। 30 ਮਿੰਟ ਤੱਕ ਟਾਈਮ ਆ ਅਤੇ 3 ਵਾਰੀ ਰੇਸਾਂ ਮਾਰੀ ਦੀਆਂ ਨੇ ਆਪਾਂ ਕਾਰ ਦੇ ਵਿੱਚ, ਹੋਰ ਕੋਈ ਫੰਡਾ ਨਹੀਂ ਹੈਗਾ ਬਸ। ਵੀਰ ਤੁਸੀਂ ਦੱਸੋ ਭਾਜੀ, ਇਹੋ ਜਿਹਾ ਕਿਹੜਾ ਸੱਪ ਹੈ ਇਸ ਮਸ਼ੀਨ ਦੇ ਵਿੱਚ ਜਿਹੜਾ ਇੱਕ ਵਾਰ ਤੁਸੀਂ ਪੈਪ ਲਾਤਾ, ਤੁਸੀਂ ਸ਼ਾਰਟ ਦੇਖ ਰਹੇ ਹੋ, ਇੱਕ ਵਾਰ ਪੈਪ ਲਾਤਾ ਇਹ ਪੂਰੇ ਪੁਰਜੇ ਹੀ ਕਲੀਨ ਕਰ ਦਿੰਦੀ ਆ, ਖਾਸ ਗੱਲ ਕੀ ਹੈ ਇਹ ਦੱਸੋ? ਇਹ ਜਿਹੜੀ ਗੈਸ ਹੈ ਨਾ ਜੀ, ਇਹ ਗੈਸ ਹੀ ਹੈ ਜਿਹੜੀ ਅਲਮੋਨੀਅਮ ਦੇ ਪੈਸਟਨਸ ਹੈਗੇ ਨੇ, ਹੈਡ ਦੇ ਵਾਲਵ ਹੈਗੇ ਨੇ, ਜਿੱਥੇ ਜਿੱਥੇ ਉਹ ਗੈਸ ਜਾ ਰਹੀ ਹੈ ਨਾ ਜੀ, ਉਹਨੇ ਕਾਰਬਨ ਪੱਟ ਕੇ ਪੂਰੀ, ਠੀਕ ਹੈ, ਅਤੇ ਥਰੂ ਆਫ ਐਗਜ਼ੌਸਟ ਸਿਸਟਮ ਸਾਰੀ ਸਲੈਂਸਰ ਰਾਹੀਂ ਕੱਢ ਦੇਣੀ ਹੈ ਬਾਹਰ ਉਹ। ਮਤਲਬ ਮੇਨ ਗੱਲ ਕੀ ਹੈ ਕਿ ਜਦੋਂ ਬੰਦੇ ਨੂੰ ਆਪਾਂ ਕਹਿ ਲੈਂਦੇ ਹਾਂ ਨਾ ਵੀ ਦਮੇ ਦੀ ਬਿਮਾਰੀ ਹੋ ਜਾਂਦੀ ਹੈ, ਹੈ ਨਾ, ਇਹ ਗੱਡੀ ਨੂੰ ਦਮਾ ਹੋ ਜਾਂਦਾ ਪੂਰੇ ਦਾ ਪੂਰਾ, ਅਤੇ ਫਿਰ ਇਹ ਜਿਹੜੀ ਮਸ਼ੀਨ ਹੈਗੀ ਉਹਦੇ ਪੂਰੇ ਅੰਦਰ ਫੇਫੜੇ ਵਗੈਰਾ ਕਲੀਨ ਕਰਕੇ ਪ੍ਰੋਪਰਲੀ, ਅਤੇ ਗੱਡੀ ਦੀ ਪਿਕਅਪ ਲਾਈਕ ਐਨ ਜੈਟ ਇੰਜਨ ਬਣ ਜਾਂਦਾ। ਠੀਕ ਹੈ ਜੀ, ਅਤੇ ਭਾਅ ਜੀ ਜਿਹੜੀ ਤੁਹਾਡੇ ਕੋਲ ਮਸ਼ੀਨ ਆ, ਤੁਸੀਂ ਅਕਸਰ ਹੁਣ ਵੀਡੀਓ ਦੇਖੇ ਹੋਣਗੀਆਂ, ਇੰਟਰਵਿਊ ਦੇਖੇ ਹੋਣਗੇ ਜੀ, ਜਿਹੜੇ ਲੋਕ ਬੋਲ ਰਹੇ ਨੇ ਕਿ ਪੰਜਾਬ ਦੇ ਵਿੱਚ ਸਾਡੇ ਕੋਲ ਆਈ ਹੈ ਪਹਿਲੀ ਮਸ਼ੀਨ, ਬਹੁਤ ਸਾਰੇ ਤੁਸੀਂ ਵੀ ਇੰਟਰਵਿਊ ਸੁਣੇ ਹੋਣਗੇ ਦਰਸ਼ਕੋ, ਪਰ ਇਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਸਾਡੇ ਕੋਲ ਆਈ ਆ ਪਟਿਆਲੇ ਦੇ ਵਿੱਚ, ਉਹਨਾਂ ਬਾਰੇ ਦੱਸੋ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜਿਹੜੇ ਕਹਿੰਦੇ ਨੇ ਸਾਡੇ ਕੋਲ ਆਈ ਆ ਮਸ਼ੀਨ ਇਹ? ਦੇਖੋ ਜੀ, ਆਪਾਂ ਸਾਰੇ ਮਕੈਨਿਕ ਭਾਈ ਨੇ, ਹਾਂਜੀ, ਪਰ ਜੇ ਅਸੀਂ ਥੋੜ੍ਹਾ ਬਹੁਤਾ ਝੂਠ ਬੋਲ ਕੇ ਹੈ ਨਾ ਅੱਗੇ ਆਉਣਾ ਚਾਹੁੰਦੇ ਹਾਂ, ਇੱਦਾਂ ਨਹੀਂ ਅੱਗੇ ਆਇਆ ਜਾਂਦਾ ਹੈਗਾ, ਇਹ ਤਾਂ ਕੁਛ ਕਰਕੇ ਵੀ ਦਿਖਾਉਣਾ ਪੈਂਦਾ। ਲਾਈਕ ਜੋ ਚੀਜ਼ ਜੇ ਅੱਜ ਮੈਂ ਕੱਲ੍ਹ ਜੰਮਿਆ ਨਾ, ਤਾਂ ਮੈਂ ਕੱਲ੍ਹ ਹੀ ਜੰਮਿਆ, ਬਿਲਕੁਲ,
ਤਾਂ ਮੈਂ ਜੇ ਕਹਾਂ ਕਿ ਮੈਂ ਤਾਂ ਅੱਜ ਜੰਮਿਆ ਜੀ ਇੱਦਾਂ ਨਹੀਂ ਹੋ ਸਕਦਾ ਹੈਗਾ, ਮੈਂ ਕੱਲ੍ਹ ਦਾ ਜੰਮਿਆ ਤਾਂ ਕੱਲ੍ਹ ਹੀ ਹੈ, ਮੈਂ ਹੀ ਪੁਰਾਣਾ ਹੋਇਆ ਨਾ, ਮਤਲਬ ਇਹ ਤਾਂ ਇੱਕ ਪੇਪਰ ਵਰਕ ਹੁੰਦਾ ਜੀ, ਉਹਨਾਂ ਨੂੰ ਆਪਾਂ ਕੀ ਕਹਿ ਸਕਦੇ ਹਾਂ, ਜਿਹੜਾ ਬੰਦਾ ਝੂਠ ਬੋਲ ਰਿਹਾ ਨੂੰ ਬੋਲੀ ਜਾਣ ਦਿਉ, ਆਪਾਂ ਕਿਸੋਂ ਕੀ ਲੈਣਾ। ਸੋ ਆਪਾਂ ਆਪਣਾ ਕੰਮ ਕਰ ਰਹੇ ਹਾਂ, ਵਧੀਆ ਸੈਟਿਸਫਾਈਡ ਕਰ ਰਹੇ ਹਾਂ ਲੋਕਾਂ ਨੂੰ, ਸੋ ਸਾਨੂੰ ਤਾਂ ਕਿਸੇ ਤੋਂ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਮੈਂ ਤਾਂ ਇਹੀ ਚਾਹੁੰਦਾ ਕਿ ਝੂਠ ਨਹੀਂ ਬੋਲਣਾ ਚਾਹੀਦਾ ਹੈਗਾ, ਜੋ ਕੁਛ ਹੈ ਸੱਚ ਬੋਲਣਾ ਚਾਹੀਦਾ। ਬਿਲਕੁਲ, ਤਾਂ ਦਰਸ਼ਕੋ ਕਹਿਣਾ ਇਹਨਾਂ ਦਾ ਕਿ ਪੰਜਾਬ ਦੇ ਵਿੱਚ ਚਲੋ ਅੱਜ ਬਹੁਤ ਸਾਰੀਆਂ ਮਸ਼ੀਨਾਂ ਆ ਚੁੱਕੀਆਂ, ਭਾਵ ਕਹਿਣ ਦਾ ਇਹਨਾਂ ਦਾ ਇਹੀ ਆ ਕਿ ਜੜਾਂ ਖੜਾ ਮਸ਼ੀਨ ਚੱਕੀ ਫਿਰਦਾ, ਪਰ ਤਜਰਬਾ ਹੋਣਾ ਜ਼ਰੂਰੀ ਆ। ਇਹਨਾਂ ਕਿ ਜੰਮਿਆ ਮੈਂ ਕੱਲ੍ਹ ਨਾ ਤਾਂ ਕੱਲ੍ਹ ਨਾ, ਜਿੰਨੀ ਨੌਲੇਜ ਇਹਨਾਂ ਨੂੰ ਅੱਜ ਹੋਰਾਂ ਨੂੰ ਵੀ ਬਥੇਰਾ ਨੂੰ ਹੋਵੇਗੀ, ਪਰ ਇਹਨਾਂ ਦਾ ਕਹਿਣਾ ਕਿ ਪੰਜਾਬ ਵਿੱਚ ਸਾਡੇ ਕੋਲ ਆਈ ਆ, ਸਾਡੇ ਕੋਲ ਤਜਰਬਾ ਪੂਰਾ ਬੇਲਾ ਸਾਰਾ ਕੁਛ ਹੈਗਾ ਸਾਡੇ ਕੋਲ। ਅਤੇ ਹੁਣ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੀ ਤੁਹਾਡੇ ਵਰਕਸ਼ਾਪ ਆ ਇੱਥੇ ਦਿਨ ਦੇ ਵਿੱਚ ਕਿੰਨੇ ਕਸਟਮਰ ਆ ਜਾਂਦੇ ਨੇ? ਦੇਖੋ ਜੀ, ਹੁਣ ਤਾਂ ਵੈਸੇ ਡਿਊ ਟੂ ਲੋਕਡਾਊਨ ਥੋੜ੍ਹਾ ਕੰਮ ਸਾਰੇ ਪਾਸੇ ਟਾਈਟ ਹੈ। ਬਿਲਕੁਲ, ਅਤੇ ਪਰ ਫਿਰ ਵੀ ਅਸੀਂ 10 ਤੋਂ 12 ਗੱਡੀਆਂ ਡੇਲੀ ਕਰ ਹੀ ਦਿੰਦੇ ਹਾਂ। 10 ਤੋਂ 12? ਜੀ ਬਿਲਕੁਲ ਕਰ ਦਿੰਦੇ ਹਾਂ ਜੀ। ਅਤੇ ਤੁਹਾਨੂੰ ਮੈਂ ਇੱਕ ਨਾਲ ਹੋਰ ਵੀ ਦੱਸ ਦੇਣਾ। ਹਾਂਜੀ, ਬਹੁਤ ਲੋਕ ਨੇ ਜਿਹੜੇ ਘਰੋਂ ਵਧੀਆ ਫਾਈਨੈਂਸ਼ਲੀ ਕਾਫੀ ਵਧੀਆ ਨੇ, ਹਾਂਜੀ, ਤਾਂ ਉਹ ਵੀ ਮੇਰੇ ਕੋਲ ਆਏ ਨੇ ਇੱਥੇ। ਠੀਕ ਹੈ, ਅਤੇ ਉਹਨਾਂ ਨੇ ਦੇਖਣਾ ਵੀ ਆਹ ਪੁਰਜਾ ਜਿਹਾ ਰੱਖੀ ਬੈਠਾ ਹੈ ਕੀ ਹੈਗਾ, ਅਤੇ ਪੁੱਛਦਾ ਕਿੰਨੇ ਕੁ ਦਾ ਪੁਰਜਾ ਹੈ, ਆਪਾਂ ਉਹਨੂੰ ਰੇਟ ਕੋਟ ਕਰਦੇ ਹਾਂ ਕਿ ਇੰਨੇ ਕੁ ਦਾ। ਠੀਕ ਹੈ, ਤਾਂ ਉਹਦਾ ਨਾਲ ਦੀ ਨਾਲ ਮੂਡ ਚੇਂਜ ਹੋ ਜਾਂਦਾ, ਅਤੇ ਫਿਰ ਸਾਨੂੰ ਪੁੱਛਦਾ ਕਿ ਕਿੰਨੇ ਕੁ ਪੈਸੇ ਲੈਂਦੇ ਤੁਸੀਂ ਕਸਟਮਰ ਤੋਂ, ਅਸੀਂ ਕਹਿੰਦੇ ਕਿ 3000 ਰੁਪਏ ਲੈਂਦੇ ਸੀ ਜੀ, ਸਿੱਧੀ ਜੀ ਗੱਲ। ਸਿਰਫ 3000? ਜੀ 3000 ਰੁਪਏ ਲੈਂਦੇ ਆਪਾਂ। 3000 'ਚ ਗੱਡੀ ਬਿਲਕੁਲ ਕਲੀਨ? ਜੀ, ਬਾਕੀ ਇੰਜਨ ਸੀਸੀ 'ਤੇ ਡਿਪੈਂਡ ਕਰਦਾ, ਜਿੱਦਾਂ ਆਪਾਂ 1000 CC ਤੋਂ ਲੈ ਕੇ 1.6 ਤੱਕ ਅਸੀਂ 3000 ਲੈਂਦੇ ਹਾਂ। ਹੁਣ ਉਸ ਤੋਂ ਉੱਪਰ ਜਿੱਦਾਂ ਫੋਰਚੂਨਰ ਹੋ ਗਈ ਹੈ ਨਾ, ਸਕੋਰਪੀਓ ਹੋ ਗਈ ਜਾਂ ਹੋਰ ਵੱਡੀਆਂ ਕਾਰਾਂ ਵੀ ਹੋ ਗਈਆਂ, ਉਹਨਾਂ ਦਾ ਰੇਟ ਵੱਖਰਾ ਜੀ। ਠੀਕ ਹੈ, ਸੋ ਮੈਂ ਕਹਿਣਾ ਚਾਹ ਰਿਹਾ ਸੀ ਗੱਲ ਕਿ ਜਿਹੜੇ ਬੰਦੇ ਲੋਕ ਕੀ ਪੈਸਾ ਚੱਕੇ ਫਿਰਦੇ ਨੇ ਨਾ, ਮੈਂ ਦੱਸਣ ਲੱਗਿਆ ਸੀਗਾ ਕਿ ਬੰਦਾ ਮੈਨੂੰ ਆ ਕੇ ਕਹਿੰਦਾ ਕਿ ਯਾਰਾ ਤੂੰ ਰੱਖੀ ਆ ਵੀ ਮਸ਼ੀਨ ਇਹ, ਮੈਨੂੰ ਵੀ ਦਵਾ ਦੇ ਇੱਕ। ਮੈਂ ਕਿਹਾ ਜੀ ਲੈ ਲਓ। ਠੀਕ ਹੈ, ਦੇਖੋ ਜੀ ਹੁਣ ਮੈਂ ਇਕੱਲਾ ਥੋੜ੍ਹੀ ਹਾਂ ਕਿ ਸਾਰੇ ਪੰਜਾਬ ਦੀ ਮੈਂ ਹੀ ਗੱਡੀਆਂ ਠੀਕ ਕਰੂੰਗਾ। ਬਿਲਕੁਲ, ਸਾਰੀ ਦੁਨੀਆ ਕੋਈ ਵੀ ਲਾ ਸਕਦਾ ਹੈ। ਅਤੇ ਮੈਂ ਉਹਨੂੰ ਰੇਟ ਕੋਟ ਕਰਤਾ ਕਿ ਇੰਨੀ ਕੁ ਦੀ ਹੈਗੀ ਹੈ, ਉਹ ਕਹਿੰਦਾ ਠੀਕ ਹੈ। ਫਿਰ ਮੈਂ ਉਹਨੂੰ ਪੁੱਛਿਆ ਕਸਟਮਰ ਨੂੰ, ਮੈਂ ਕਿਹਾ ਤੁਸੀਂ ਮਕੈਨਿਕ ਹੋ? ਓਕੇ, ਕਹਿੰਦਾ ਨਾ ਜੀ ਮਕੈਨਿਕ ਤਾਂ ਨਹੀਂ ਹੈਗਾ। ਮੈਂ ਕਿਹਾ ਤੁਸੀਂ ਕੀ ਕਰਦੇ ਹੋ? ਕਹਿੰਦਾ ਆਪਾਂ ਤਾਂ ਵਿਹਲੇ ਹਾਂ, ਪੈਸਾ ਬਹੁਤ ਹੈ। ਠੀਕ ਹੈ, ਇਹਦਾ ਕਹਿੰਦਾ ਸਿੱਧਾ ਜਿਹਾ ਕੰਮ ਹੈ, ਬਸ ਮਸ਼ੀਨ ਲਾ ਕੇ ਔਨ ਕਰਕੇ ਕੁਰਸੀ 'ਤੇ ਬਹਿ ਜਾਓ, 1/2 ਘੰਟਾ ਲਾਇਆ ਲਿਆਓ ਜੀ ਪੈਸੇ। ਓਕੇ, ਇਹ ਗੱਲਾਂ ਕਈ ਵਾਰੀ ਭਾਰੀ ਵੀ ਪੈ ਜਾਂਦੀਆਂ ਨੇ। ਬਿਲਕੁਲ, ਦੇਖੋ ਗੱਡੀ ਦੇ ਵਿੱਚ ਜੇ ਟਰਬੋ ਖਰਾਬ ਹੈ ਨਾ, ਜੇ ਗੱਡੀ ਟਰਬੋ ਖਰਾਬ ਹੈ, ਅਸੀਂ ਤਾਂ ਸਿਖਾ ਕੇ ਭੇਜਤਾ ਜੋ ਸਾਨੂੰ ਕੰਪਨੀ ਦਾ ਪ੍ਰੋਸੀਜਰ ਹੈ ਨਾ, ਸਾਨੂੰ ਦੱਸਿਆ ਕਿ ਇੱਦਾਂ ਕਰਕੇ ਬੂਸਟ ਦੇਣਾ ਇੰਜਨ ਨੂੰ 3 ਵਾਰ, ਤਾਂ ਕਈ ਵਾਰੀ ਜਿਹੜਾ ਬੂਸਟ ਹੈਗਾ ਨਾ ਉਹ ਬੰਪ ਵੀ ਬਣ ਜਾਂਦਾ। ਬਿਲਕੁਲ, ਅਤੇ ਬਹੁਤ ਗੱਲਾਂ ਨੇ ਡੀਪਲੀ। ਸੋ ਇਸ ਚੀਜ਼ ਵਾਸਤੇ, ਮਸ਼ੀਨ ਨੂੰ ਚਲਾਉਣ ਵਾਸਤੇ, ਇਹਦੀ ਨੌਲੇਜ ਵਾਸਤੇ ਬੰਦਾ ਵਧੀਆ ਨੌਲੇਜ ਵਾਲਾ ਹੋਣਾ ਚਾਹੀਦਾ। ਕੱਚੇ ਬੰਦੇ ਮਤਲਬ ਜਿਹੜਾ ਅਨਪੜ੍ਹ ਬੰਦੇ ਹੁੰਦੇ ਨੇ ਨਾ, ਉਹ ਵੀ ਮਸ਼ੀਨ ਨਾ ਲਾਉਣ ਬਿਲਕੁਲ ਵੀ, ਕਿਉਂਕਿ ਨੁਕਸਾਨ ਜਦੋਂ ਇੰਜਨ ਦਾ ਨੁਕਸਾਨ ਹੋ ਗਿਆ ਨਾ, ਤਾਂ ਫਿਰ ਕਸਟਮਰ ਨੇ ਨਾ 3000 ਤਾਂ ਚਲੋ ਰੁਲ ਗਿਆ। ਬਿਲਕੁਲ, ਫਿਰ ਅਗਲੇ ਨੇ ਕਹਿਣਾ ਕਿ ਆਹ ਗੱਡੀ ਖੜੀ ਹੈ, ਮੈਂ ਨਹੀਂ ਲੈ ਕੇ ਜਾਂਦਾ। ਬਿਲਕੁਲ, ਲੜਾਈ ਵਾਲਾ ਕੰਮ ਹੋ ਜਾ। ਬਿਲਕੁਲ, ਲੜਾਈ ਵਾਲਾ ਕੰਮ ਹੋ ਜਾਣਾ ਜੀ ਫਿਰ ਇਹ। ਬਿਲਕੁਲ, ਅਤੇ ਸਾਡੇ ਲੋਕ ਨੇ ਭੋਲੇ ਨੇ ਵਿੱਚ, ਉਹਨਾਂ ਨੂੰ ਇਹੀ ਲੱਗਦਾ ਕਿ ਬਸ ਡੇਲੀ 10 ਗੱਡੀਆਂ ਖੜੀਆਂ ਨੇ, ਕੰਮ ਕਰ ਰਹੇ। ਦੇਖੋ ਕੰਮ ਤਾਂ ਅਸੀਂ ਕਰ ਰਹੇ ਹਾਂ, ਇਹ ਨਹੀਂ ਹੈਗਾ ਕਿ ਜੇ ਬੰਦੇ ਨੂੰ ਨਾ ਸਾਰੇ ਬੰਦੇ ਸਾਡੇ ਕੋਲ ਆਏ, ਸਾਰੀਆਂ ਗੱਡੀਆਂ ਆਈਆਂ, ਵੀ ਉਹਨਾਂ ਨੂੰ ਇੱਕੋ ਬਿਮਾਰੀ ਹੈ। ਹਰ ਇੱਕ ਬੰਦੇ ਨੂੰ, ਹਰ ਇੱਕ ਗੱਡੀ ਨੂੰ ਵੱਖਰੀ ਵੱਖਰੀ ਬਿਮਾਰੀ ਹੁੰਦੀ ਹੈ, ਬਿਮਾਰੀ ਦੇਖ ਕੇ ਦਵਾਈ ਦਿੱਤੀ ਜਾਂਦੀ ਹੈ। ਬਿਲਕੁਲ, ਕਈ ਗੱਡੀਆਂ ਸਾਡੇ ਕੋਲ ਆਉਂਦੀਆਂ ਨੇ, ਅਸੀਂ ਮਸ਼ੀਨ ਵੀ ਨਹੀਂ ਲੈਂਦੇ ਹੈਗੇ। ਠੀਕ, ਕੋਈ ਜ਼ਰੂਰੀ ਨਹੀਂ ਹੈਗਾ ਕਿ ਅਸੀਂ 3000 ਦੇ ਲਾਲਚ ਪਿੱਛੇ ਵੀ ਜਿਹੜੀ ਆਈ ਉਹਦੇ ਠੋਕਦਾ ਟੀਕਾ ਹੈ। ਸਹੀ ਗੱਲ ਆ, ਇੱਦਾਂ ਦਾ ਨਹੀਂ ਕੁਛ ਹੈਗਾ। ਬਾਕੀ ਅਸੀਂ ਗੱਡੀਆਂ ਚੈੱਕ ਕਰਦੇ ਹਾਂ ਪਹਿਲਾਂ। ਹਾਂ, ਬਹੁਤ ਸਾਰੇ ਹੁੰਦੇ ਨੇ ਕਿ ਪੈਸਾ ਆ ਰਿਹਾ ਆਉਣ ਦਿਓ ਜੇਬ 'ਚ, ਲਾਓ ਮਸ਼ੀਨ, ਉਹਨੂੰ ਕਿਹੜਾ ਪਤਾ ਲੱਗਣਾ ਕਸਟਮਰ ਨੂੰ, ਕਿਉਂਕਿ ਭੋਲੇ ਲੋਕ ਨੇ। ਨਹੀਂ ਨਹੀਂ, ਅਸੀਂ ਇੱਦਾਂ ਦਾ ਬਿਲਕੁਲ ਨਹੀਂ ਕਰਦੇ ਹੈਗੇ ਜੀ, ਰੱਬ ਨੂੰ ਮੂੰਹ ਦਿਖਾਉਣਾ ਜਾ ਕੇ ਉੱਪਰ। ਚਲੋ ਵਧੀਆ ਗੱਲ ਆ। ਦੋਸਤੋ, ਭਾਜੀ ਦਾ ਕਹਿਣਾ ਕਿ ਤਜਰਬਾ ਹੋਣਾ ਬਹੁਤ ਜ਼ਰੂਰੀ ਆ। ਭਾਜੀ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਪੈਸੇ ਵਾਲੇ ਨੇ, ਠੀਕ ਹੈ, ਪੈਸਾ ਉਹਨਾਂ ਕੋਲ ਬਹੁਤ ਆ, ਉਹਨਾਂ ਨੇ ਕੀ ਕਰਨਾ, ਮਸ਼ੀਨ ਲੈ ਲੈਣੀ ਆ, ਵਰਕਸ਼ਾਪ ਖੋਲ੍ਹ ਲੈਣੀ ਆ, ਅਤੇ ਉਸ ਤੋਂ ਬਾਅਦ ਉਹ ਇੱਕ ਪੈਪ ਜਿਹਾ ਲਾਉਣਾ ਹੀ ਆ ਵਿੱਚ, ਅਤੇ ਕਲੀਨ ਹੋ ਗਈ, ਕਸਟਮਰ ਨੂੰ ਦਿਆ 3000 ਲਿਆ ਕਸਟਮਰ ਤੋਂ, ਚਲੋ ਬਈ ਹੋ ਗਿਆ ਕੰਮ। ਪਰ ਇਹਦੇ ਵਾਸਤੇ ਤਜਰਬਾ ਹੋਣਾ ਬਹੁਤ ਜ਼ਰੂਰੀ ਆ, ਜੋ ਭਾਜੀ ਕੋਲ ਪੂਰਾ। ਇਹਨਾਂ ਨੇ ਇੱਕ ਗੱਲ ਕਹੀ ਹੈ ਕਿ ਤਜਰਬਾ ਤਾਂ ਹੋਣਾ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਇਕੱਲਾ ਪੈਪ ਲਾਉਣ ਦੇ ਨਾਲ ਗੱਡੀ ਕਲੀਨ ਨਹੀਂ ਹੁੰਦੀ, ਇਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਭਾਜੀ ਕਰਦੇ ਨੇ, ਤੁਸੀਂ ਸ਼ੋਟ ਦੇਖਿਆ ਹੋਣਾ ਪਿੱਛੇ ਇੰਜੈਕਸ਼ਨ ਦੇ ਵਿੱਚ ਵੀ ਇਹਨਾਂ ਨੇ ਕੁਝ ਭਰਿਆ ਗੱਡੀ ਦੇ ਵਿੱਚ ਮਸ਼ੀਨ ਸਟਾਰਟ ਕਰਨ ਤੋਂ ਪਹਿਲਾਂ। ਤਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਟੈਕਨੀਕਲ ਜੋ ਇਹਨਾਂ ਨੂੰ ਪਤਾ, ਸਾਨੂੰ ਵੀ ਨਹੀਂ ਪਤਾ, ਕਿਉਂ ਸਾਡਾ ਤਾਂ ਇਹ ਕੰਮ ਨਹੀਂ। ਅਸੀਂ ਤਾਂ ਜੋ ਸੱਚਾਈ ਸੀ ਤੁਹਾਡੇ ਸਾਹਮਣੇ ਲੈ ਕੇ ਆਉਣੀ ਸੀ ਕਿ ਜੋ ਪੰਜਾਬ ਦੇ ਵਿੱਚ ਇਹ ਮਸ਼ੀਨ ਆਈ ਆ, ਇਹ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਪਟਿਆਲੇ ਦੇ ਵਿੱਚ ਇਹਨਾਂ ਭਾਜੀ ਦੇ ਕੋਲ ਆਈ ਆ।
गूगल ते कुछ भी लिख दो सब तो पहला लिस्ट बन के आ जानी है फिर चोन करो प्रैक्टिकल देखो जाके अगर पटियाले भी कोई होर कोई लाना चाहता है जी असीं तुहानू डायरेक्ट कंपनी नाल डील करवा देंगे कोई इदां दी गल नहीं हैगी। दोस्तों भाजी दा नंबर तुहानू स्क्रीन ते दिख रहा पटियाले दे विच आ के तुसीं इन्हां दी शॉप ते भी इन्हां नू मिल सकदे हो ते नंबर ते कॉल भी कर सकदे हो ये तुहानू प्रोवाइड करवा देणगे इह जो मशीन आ क्लीन करन वाली गड्डियां ठीक है ते भाजी होर इस बारे थोड़ी जानकारी दे सकदे हो तुसीं लोकां नू। बिल्कुल जी बिल्कुल देखो जानकारी गल तां इही है जी मैं पहलां भी कह चुक्या इह मशीन दा रिजल्ट बहुत वधिया रिजल्ट है अगर गड्डी थोड़ी ना जी 60,000 किलोमीटर क्रॉस कर गई तो नाले मशीन देखो पहला नहीं सी मशीन पहला लोड नहीं पैंदी सी पहला असीं अपने तरीके दे नाल गड्डी दा धुआं बंद करदे सीगे जो हुण साडे कोल मशीन आ गई तो यह मशीन ला के प्रॉपरली उहदा एयर फिल्टर क्लीन करके उहदा ईजीआर वाल्व क्लीन करके है ना तो टर्बो चैक करके भी ढिल्ली तो नहीं हैगी तो वह करके आपां मशीन ला दें तो मोस्टली साडी गड्डी दे अज तक सानूं कदी फीडबैक गलत नहीं कोई आया है सारे कस्टमर बहुत ही खुश ने तो अगे तो अगे काम साडे कोल आ ही आ रहा करीब तो हुण तक मैं 150 दे करीब कारां कर चुके मेरे ख्याल है हुण तक जी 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 बिल्कुल कर चुके अज तक सारे कस्टमर लैके ही आए ने एक बंदा नाल तो सानूं किस तों कोई मतलब इदां दा कि बैड पॉइंट्स नहीं आए हैगे लैके ठीक है बहुत वधिया चीज़ आ देखो गड्डी जिहड़ी एवरेज डाउन आ बिल्कुल तो क्लीन दे बहुत सारे लोग पैसे लेंदे ने हज़ारां दे विच तुहाडा लेणे 5,000 10,000 पर इह भाजी ने दस्सिया कि 3,000 रुपया सिर्फ लेंदे ने गड्डी दे हिसाब नाल रेट जिवें भी होया तुहानूं दस देणगे। कॉल तुसीं भाजी नूं कर सकदे हो इन्हां नंबर तुहानूं फ्लैश कर रहे हां असीं स्क्रीन दे उत्ते ते भाजी होर अपना दुकान बारे कुछ दसना चाहुंदे हो कोई लोकां नूं जानकारी देना चाहुंदे हो वह भी दे सकदे हो तुसीं। देखो जी अपना नंबर चल ही रहा है भाजी ने दस्सिया ते आपां 24 घंटे सर्विस देने आ कस्टमर नूं 24 घंटे इत्थे ही होने भाजी अपने देखो जी मतलब की है कि ਇਹ ਨਹੀਂ ਹੁੰਦਾ ਹੈਗਾ ਕਿ ਸੋਸ਼ਲ ਨੈਟਵਰਕ ਤੇ ਸਾਡੀ ਸਾਈਟ ਵੀ ਬਣੀ ਹੋਈ ਹੈ ਆਪਣੀ ਗਿਰੀ ਮੋਟਰ ਵਰਕਸ਼ਾਪ ਦੀ ਠੀਕ ਹੈ ਕਈ ਵਾਰ ਕਸਟਮਰ ਬਾਹਰੋਂ ਕੋਈ ਫੈਮਿਲੀਜ਼ ਆਉਂਦੇ ਨੇ ਹਨਾ ਰਸਤੇ ਚ ਹਨੇਰੇ ਸਵੇਰੇ ਕੋਈ ਗੱਡੀ ਖਰਾਬ ਹੋ ਜੇ ਤਾਂ ਸਾਡੇ ਨੰਬਰ ਗੂਗਲ ਤੇ ਪਏ ਨੇ ਵਰਕਸ਼ਾਪ ਸਰਚ ਕਰਕੇ ਗਿਰੀ ਮੋਟਰ ਵਰਕਸ਼ਾਪ ਤੇ ਸਰਚ ਕਰੋ ਅਸੀਂ 24 ਘੰਟੇ ਕਸਟਮਰ ਨੂੰ ਸਰਵਿਸ ਦਿੰਦੇ ਹਾਂ ਜ਼ਰੂਰੀ ਨਹੀਂ ਹੈਗਾ ਕਿ ਮਸ਼ੀਨ ਲੈ ਕੇ ਅਸੀਂ ਐਜ਼ ਏ ਮਕੈਨਿਕ ਐਜ਼ ਏ ਹਿਊਮਨ ਗੁੱਡ ਹਿਊਮਨ ਅਸੀਂ ਕੰਮ ਹੈਲਪ ਵੀ ਕਰਦੇ ਹਾਂ ਲੋਕਾਂ ਦੀ ਸੋ ਇਹੀ ਸਾਡਾ ਇੱਕ ਮੈਸੇਜ ਹੈ ਅਤੇ ਬਾਕੀ ਮੈਂ ਇਹੀ ਚਾਹੁੰਦਾ ਕਿ ਕੋਈ ਵੀ ਕੰਮ ਕਰਨਾ ਤਾਂ ਝੂਠ ਬੋਲ ਕੇ ਨਾ ਕਰੋ ਸੱਚ ਹੀ ਬੋਲੋ ਬਿਲਕੁਲ ਸੱਚ ਬੋਲਾਂਗੇ ਬਿਲਕੁਲ ਤਾਂ ਹੀ ਲੋਕ ਆਣਗੇ ਆਪਣੇ ਕੋਲ ਕਸਟਮਰ ਆਣਗੇ ਬਿਲਕੁਲ ਝੂਠ ਮਾਰ ਕੇ ਉਹਨਾਂ ਨੂੰ ਰਗੜੀ ਜਾਵਾਂਗੇ ਪੈਸੇ ਠੱਗੀ ਜਾਵਾਂਗੇ ਉਹਦਾ ਕੋਈ ਕੋਈ ਨਹੀਂ ਆਉਂਦਾ ਭਾਜੀ ਬਿਲਕੁਲ ਤੁਸੀਂ ਕੀ ਕਹਿਣਾ ਚਾਹੋਗੇ ਭਾਜੀ ਜਾਂਦੇ ਜਾਂਦੇ ਮੈਂ ਜਾਂਦੇ ਜਾਂਦੇ ਆਹੀ ਕਹਿਣਾ ਚਾਹੂੰਗਾ ਜਿਵੇਂ ਲੋਕ ਸੜਕਾਂ 'ਤੇ ਗੱਡੀਆਂ ਫਿਰਦੀਆਂ ਨੇ ਬਾਈ ਧੂੰਆਂ ਬਹੁਤ ਮਾਰਦੀਆਂ ਨੇ ਉਹ ਕੁਛ ਦੇਖਦੇ ਨਹੀਂ ਨਾ ਇਨਵਾਇਰਮੈਂਟ ਨੂੰ ਦੇਖਦੇ ਨੇ ਧੂੰਆਂ ਬਹੁਤ ਫੈਲਾ ਕੇ ਰੱਖਦੇ ਨੇ ਸੋ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ 2-3,000 ਦੀ ਕੋਈ ਵੱਡੀ ਗੱਲ ਨਹੀਂ ਹੈਗੀ ਆਪਣੀ ਗੱਡੀ ਸਾਡੇ ਕੋਲ ਲੈ ਕੇ ਆਓ ਜਾਂ ਕਿਤੇ ਵੀ ਹੋਰ ਜਾਓ ਜ਼ਰੂਰੀ ਨਹੀਂ ਸਾਡੇ ਕੋਲ ਹੀ ਆਓ ਆਪਣੀ ਗੱਡੀ ਸਹੀ ਰੱਖੋ ਕਿ ਨਾ ਕਿ ਧੂੰਆਂ ਮਾਰੇ ਈਕੋ ਫਰੈਂਡਲੀ ਰਹੇ ਨੇਚਰ ਸੇਵ ਕਰੇ ਅਤੇ ਆਪਣੀ ਗੱਡੀ ਵੈਲ ਮੇਨਟੇਨ ਕਰੋ ਅਤੇ ਸਾਡੇ ਕੋਲ ਆਓ ਸਾਡੀ ਮਸ਼ੀਨ ਦੇਵਾਂਗੇ ਪੂਰੀ ਸੇਵਾ ਕਰਨ ਸੈਟਿਸਫਾਈ ਤੁਹਾਨੂੰ ਕਰਕੇ ਭੇਜਾਂਗੇ ਠੀਕ ਹੈ ਅਤੇ ਭਾਜੀ ਇੱਕ ਦਿਮਾਗ ਦੇ ਵਿੱਚ ਹੋਰ ਸਵਾਲ ਆਇਆ ਕਿ ਅੱਜ ਕੱਲ੍ਹ ਜਿਹੜੇ ਮੁੰਡੇ ਖੁੰਡੇ ਨੇ ਗੱਡੀਆਂ ਤਿਆਰ ਕਰਵਾਉਣ ਦੇ ਬਹੁਤ ਸ਼ੌਕੀਨ ਨੇ ਮੋਡੀਫਾਈ ਕਰਵਾਉਂਦੇ ਨੇ ਪੁਰਾਣੀਆਂ ਗੱਡੀਆਂ ਲਿਆ ਕੇ ਕੀ ਭਾਜੀ ਆਪਣੇ ਕੋਲ ਵੀ ਇਹ ਹੈਗਾ ਜ਼ਰੂਰ ਭਾਜੀ ਅਸੀਂ ਸਾਰੀਆਂ ਅਸੀਂ ਸਾਰੀਆਂ ਵੀਰੇ ਸਕੋਰਪੀਆਂ ਹੋ ਗਈਆਂ ਜਿਵੇਂ ਜੀਪਾਂ ਹੋ ਗਈਆਂ ਪੁਰਾਣੀਆਂ ਅਸੀਂ ਸਾਰੀਆਂ ਮੋਡੀਫਾਈ ਕਰਦੇ ਹਾਂ ਅਸੀਂ ਪੁਰਾਣੀ ਤੋਂ ਨਵੀਂ ਕਨਵਰਟ ਕਰ ਦਿੰਦੇ ਹਾਂ ਪਰ ਲੀਗਲੀ ਕੰਮ ਕਰਦੇ ਹਾਂ ਕੋਈ ਇਲੀਗਲ ਕੰਮ ਨਹੀਂ ਕਰਦੇ ਅਸੀਂ ਕਿ ਕੋਈ ਵੀ ਸਕਰੈਪ ਮਾਲ ਹੋਵੇ ਜਾਂ ਕੁਛ ਹੋਵੇ ਓਰੀਜਨਲ ਪਾਰਟਸ ਕੰਪਨੀ ਨਵੇਂ ਲਿਆ ਕੇ ਪਾਉਂਦੇ ਹਾਂ ਅਸੀਂ ਲਾਈਟਸ ਵਗੈਰਾ ਸਭ ਕੁਛ ਨਵੀਆਂ ਹੁੰਦੀਆਂ ਨੇ ਅਤੇ ਪ੍ਰੋਪਰ ਜੈਨੂਇਨ ਤਰੀਕੇ ਨਾਲ ਅਸੀਂ ਤਿਆਰ ਕਰਦੇ ਹਾਂ ਕੋਈ ਕੱਟ ਵੱਢ ਨਹੀਂ ਕਰਦੇ ਇਹਦਾ ਭਾਜੀ ਕਿੰਨਾ ਖਰਚਾ ਜਾਂਦਾ ਭਾਜੀ ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਐਡਵਾਂਸ ਪੈਸਾ ਦੇ ਦਿੰਦੇ ਨੇ ਘੱਟ ਪੈਸਾ ਦੇ ਕੇ ਤੁਹਾਨੂੰ ਬਾਅਦ 'ਚ ਵੀ ਦੇ ਸਕਦੇ ਅਜੇ ਵੀ ਲੋਕ ਨੇ ਭਾਜੀ ਇਹ ਪਰਸਨ ਤੋਂ ਪਰਸਨ ਵੈਰੀ ਕਰਦਾ ਕਿ ਬੰਦੇ ਦੀ ਕੀ ਡਿਮਾਂਡ ਨੇ ਕਿਵੇਂ ਦਾ ਉਹਨੇ ਮੋਡੀਫਿਕੇਸ਼ਨ ਕਰਾਉਣੀ ਹੈ ਆਪਣੀ ਜਿਵੇਂ ਫੋਰ ਐਗਜ਼ਾਮਪਲ ਜੀਪ ਲੈ ਲਓ ਜੀਪ ਥਾਰ ਲੈ ਲਓ ਥਾਰ 'ਤੇ ਕਿੰਨਾ ਮਰਦਾ ਪੈਸੇ ਹੀ ਲਈ ਜਾਓ ਉਹਦਾ ਕੋਈ ਮੁੱਲ ਨਹੀਂ ਹੈਗਾ ਉਹ ਤਾਂ ਆਪਣੇ 'ਤੇ ਆ ਬੰਦੇ ਨੇ ਕਿਸ ਤਰ੍ਹਾਂ ਦੀ ਮੋਡੀਫਿਕੇਸ਼ਨ ਕਰਾਉਣੀ ਹੈ ਬੰਦੇ ਨੇ ਜਿੱਦਾਂ ਅਸੀਂ 2005 ਮਾਡਲ ਸਕੋਰਪੀਓ ਮੋਡੀਫਾਈ ਕਰਦੇ ਨਾ ਫੁੱਲੀ ਮੋਡੀਫਾਈ ਕਰਦੇ ਹਾਂ ਉਹਨੂੰ ਉਹਦਾ ਐਕਸਟੀਰੀਅਰ ਅਤੇ ਇੰਟੀਰੀਅਰ ਅਤੇ ਅੰਦਰੋਂ ਵੀ ਸਾਰਾ ਅਤੇ ਬਾਹਰੋਂ ਵੀ ਸਾਰਾ ਈਵਨ ਅਲਾਈ ਵੀਲ ਵੀ ਸਪੇਸਰਸ ਵੀ ਸਾਰੇ ਲਗਾ ਕੇ ਅਸੀਂ ਕਰੀਬ 3,00,000 ਦੇ ਕਰੀਬ ਅਸੀਂ ਗੱਡੀ ਲੈਂਦੇ ਹਾਂ ਚਾਰਜਿੰਗ ਜੋ ਕਰਦੇ ਹਾਂ ਅਤੇ ਉਹਦੇ 'ਚ ਕਲਰ ਵੀ ਚੇਂਜ ਹੋ ਜਾਂਦਾ ਅਤੇ ਜੋ ਕਲਰ ਕਾਪੀ ਦੇ ਵਿੱਚ ਆ ਉਹੀ ਕਲਰ ਅਸੀਂ ਉਹਨੂੰ ਨਵੇਂ ਰੂਪ 'ਚ ਬਣਾ ਕੇ ਤਿਆਰ ਕਰਕੇ ਦਿੰਦੇ ਹਾਂ 2 ਮਹੀਨੇ ਦਾ ਟਾਈਮ ਲੱਗ ਜਾਂਦਾ ਠੀਕ ਹੈ ਸੋ ਸਾਰਾ ਕੰਮ ਬਹੁਤ ਜੈਨੂਇਨ ਤਰੀਕੇ ਦੇ ਨਾਲ ਅਸੀਂ ਕਰਦੇ ਹਾਂ ਜੀ ਤਾਂ ਦਰਸ਼ਕੋ ਇਹਨਾਂ ਨੇ ਇਹ ਵੀ ਦੱਸਿਆ ਕਿ ਜੇਕਰ ਤੁਸੀਂ ਕੋਈ ਗੱਡੀ ਤਿਆਰ ਕਰਵਾਉਣੀ ਆ
लीगल तरीके दे नाल इह गड्डी तैयार करते हैं, बिल्कुल प्रॉपर तुहानू काम करके देंगे। तुसी इत्थे आके अपनी गड्डी मॉडिफाई भी करवा सकते हो, ठीक है। खर्चा तुहानू भाजी कॉल कर लिओ, उन्हां नू सारी डिटेल तुहानू फोन दे उत्ते दे देंगे, ते तुसी आके बस स्टैंड दे नज़दीक इन्हां नाल गलबात कर सकते हो ते अपनी गड्डी मॉडिफाई करवा सकते हो। ते उह मशीन है ना कोल जिन्हू आपां पंजाबी दे विच सापे कह सकते हैं, जिहड़ियां अजकल गड्डी क्लीन करन दा काम कर रही है, वह इन्हां कोल है। ते पंजाब दे विच भाजी कोल पहलां ही सी, सब तो पहला आई है, तो बिल हैगा भाजी, बिल भी दिखा देंगे जिस टाइम है तो कोल। बिल्कुल जी, तो दर्शकों साढ़े कोल भाजी ने दिखाता अपन बिल, ये बिल आ चुके तुम देख सकते हो स्क्रीन के उत्ते भी असं शो कर देंगे तो सारे सामने। ये बिल भाजी को आया हुआ, पूरी मशीन इन्हों की आ, गिरी ऑटोमोटिव के नाते इन्हों का बिल कटा हुआ। आलो भाजी जो बंदा कहें कि मैं मतलब पहला मशीन लेके आए उ गल की सी, जो मेरी डेट ऑफ बर्थ बिल्कुल जी है उही रहनी है, बिल्कुल है ना, वो चेंज नहीं हो सकती। हाँ भाजी का कहना है जिम्मे अपनी डेट ऑफ बर्थ उन्होंने आप चेंज नहीं कर सकते, जी एक बार सर्टिफिकेट से अपनी पैगी, ठीक है। तो इन्हों का कहना है कि पंजाब साढ़े को आई है तो साढ़े को ही आई है, बाकी तुम बहुत सारी वीडियो देखी होनी आ। अजकल तो यार हर कोई चक्की फिर मशीन, जानकारी बहुत होनी जरूरी आ। चलो कोई गल नहीं, रखी आ बहुत वधिया गल आ, काम कर रहे अजकल हर एक बंदे का घर आ, काम तो करना, जे काम करेंगे तो रोटी खावे आप। भाजी को आया भाजी, थोड़ा बहुत बहुत धन्यवाद साढ़े चैनल से आने लई, ठीक है। थोड़े भाजी बहुत बहुत धन्यवाद, धन्यवाद भाई। तो अज की वीडियो दोस्तों इन्नी सी, तो हो सकया तो इस वीडियो में वो तो शेयर जरूर कर दौ, ताकि सबनों पता चल जाए कि पंजाब यह जो मशीन है। भाजी नाम एक बार दोबारा दोहराओगे अपना जी, गिरी मोटर वर्कशॉप नियर बस स्टैंड सरदेवा सिंह मार्केट पटियाला। ते मशीन दा नाम भाजी? एदा इंजन डीकार्बोनेशन मशीन है जी अपनी, है इंजन क्लीन करदी अंदरों प्रॉपरली, ठीक है जी। जी तां हो सकिया वीडियो नूं वध तों वध शेयर कर दिओ, ताकि पूरे पंजाब नूं ही पूरे इंडिया नूं पता चल जावे। यूएस तकनीक दे नाल भाजी दे कोल पटियाले दे विच पहली मशीन यह आई है, ते उस तों बाद तुसीं बहुत सारी वीडियो देखी आउणगीआं, ते बहुत सारे लोकां कोल अज इह मशीनां ने। चलो वधिया गल आ सारयां दे कोल, क्योंकि हर एक का घर आ, जे काम करेंगे तो ही आप रोटी खावे। तो दर्शकों वीडियो वो तो वह शेयर कर दौ, लाइक कर दौ, चैनल तो जिन्होंने मतलब अपने चैनल में सबसक्राइब जरूर कर लियो, ताकि असी यह जी वीडियो होर तुहाडे रूबरू करवाते रहिए। आधा वीडियो इन्ना सी, जल्द हाजिर होवांगे नवी अपडेट लैके, उस तक लई रब रखा, धन्यवाद।